ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇੱਧਰ ਪਟਿਆਲੇ ਤੋਂ ਬਾਬਾ ਮੰਗਲੀ ਰਾਮ ਗਊਸ਼ਾਲਾ 'ਚ ਹਾਂ, ਜਿਹੜੀ ਕਿ ਮਥੁਰਾ ਕਲੋਨੀ ਰਾਜਪੁਰਾ ਰੋਡ 'ਤੇ ਹੈ। ਇਹ ਗਊਸ਼ਾਲਾ 'ਚ ਕਰੀਬ ਕਰੀਬ ਆਪਣਾ 100 ਤੋਂ 200 ਗਊਆਂ ਨੇ। ਇਹਨਾਂ ਦਾ ਜਿਹੜਾ ਗੋਬਰ ਹੈ ਉਹ ਆਪਣਾ ਇੱਥੇ ਇਕੱਠਾ ਹੁੰਦਾ। ਹੁਣ ਇਸ ਗੋਬਰ ਦਾ ਕੀ ਕਰਿਆ ਜਾਵੇ, ਆਪਾਂ ਇਸ ਗੋਬਰ ਦਾ ਕੀ ਕਰ ਸਕਦੇ ਹਾਂ? ਇਹ ਗੋਬਰ ਆਪਣਾ ਵੇਸਟ ਹੁੰਦਾ, ਇੰਨਾ ਆਪਾਂ ਇਸ ਗੋਬਰ ਦਾ ਕੀ ਕਰ ਸਕਦੇ ਹਾਂ? ਤਾਂ ਅਸੀਂ ਸ਼ਕਤੀ ਜਨਰੇਟਰ ਪਟਿਆਲੇ ਵਾਲੇ ਹਾਂ, ਫੋਕਲ ਪੁਆਇੰਟ 'ਚ ਮੇਰੀ ਫੈਕਟਰੀ ਹੈ। ਅਸੀਂ ਇੱਕ ਮਸ਼ੀਨ ਬਣਾਈ ਹੈ ਜਿਹੜੀ ਗਊ ਦੇ ਗੋਬਰ ਨਾਲ ਲੱਕੜ ਬਣਾਉਂਦੀ ਹੈ। ਉਹ ਲੱਕੜ ਆਪਣੀ ਗਊ ਮਤਲਬ ਆਪਣੀ ਸ਼ਮਸ਼ਾਨ ਘਾਟ ਇੱਟ ਭੱਠਿਆਂ 'ਚ ਸਪਲਾਈ ਹੁੰਦੀ ਹੈ, ਅਤੇ ਆਪਾਂ ਉਹਦਾ ਬਹੁਤ ਵਧੀਆ ਵਰਤੋਂ ਕਰ ਸਕਦੇ ਹਾਂ ਜਲਾਉਣ ਦੇ। ਆਹ ਦੇਖੋ ਜੀ, ਮੈਂ ਤੁਹਾਨੂੰ ਮਸ਼ੀਨ ਦਿਖਾਉਣਾ, ਦੇਖਿਓ। ਇਹ ਹੈ ਜੀ ਆਪਣੇ ਗਊਸ਼ਾਲਾ ਦੇ ਸਾਰੇ ਬੰਦੇ, ਦੇਖ ਸਕਦੇ ਹੋ ਆਹ ਦੇਖੋ ਜੀ, ਅਸੀਂ ਇਹਨਾਂ ਨੂੰ ਬਣਾ ਕੇ ਐਵੇਂ ਲੈ ਕੇ ਜਾ ਰਹੇ ਹਾਂ। ਇਹਨਾਂ ਨੂੰ ਫਿਰ ਆਪਾਂ ਧੁੱਪ 'ਚ ਰੱਖਣਾ ਹੈ। ਇਸ ਲੱਕੜੀ 'ਚ ਘੱਟੋ ਘੱਟ 1 ਇੰਚ ਦਾ ਹੋਲ ਹੁੰਦਾ ਹੈ ਜਿਹੜਾ ਇਹਨੂੰ ਸੁੱਕਣ ਦੇ ਲਈ ਹੈਲਪ ਕਰਦਾ, ਅਤੇ ਇਹ ਸੁੱਕ ਵੀ ਬੜੀ ਜਲਦੀ ਜਾਂਦੀ ਹੈ ਅਤੇ ਜਲਦੀ ਵੀ ਬੜੀ ਜਲਦੀ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਅਸੀਂ ਇਸ ਮਸ਼ੀਨ ਦਾ ਕੰਮ ਵੱਧ ਤੋਂ ਵੱਧ ਵੱਡੀਆਂ ਵੱਡੀਆਂ ਗਊਸ਼ਾਲਾ ਕਰਦੇ ਹਾਂ, ਅਤੇ ਇਸ ਅਸੀਂ ਮਸ਼ੀਨ ਨੂੰ ਵੱਧ ਤੋਂ ਵੱਧ ਇਹਦੀ ਵਰਤੋਂ ਕਰਨੀ ਹੈ। ਜਿਹੜਾ ਇਹ ਸਾਡਾ ਗੋਬਰ ਵੇਸਟ ਹੁੰਦਾ ਨਾ, ਇਹਦਾ ਹੁਣ ਅਸੀਂ ਗੋਬਰ ਦੀ ਲੱਕੜੀ ਬਣਾ ਕੇ ਅਤੇ ਅਸੀਂ ਇਹਨੂੰ ਇਹਦੀ ਵਰਤੋਂ ਕਰਾਂਗੇ ਤਾਂ ਕਿ ਸਾਡੇ ਜਿਹੜੇ ਪੇੜ ਨੇ ਉਹ ਬਚਣ। 15 ਸਾਲ ਦੇ 2 ਪੇੜ ਬਚ ਜਾਂਦੇ ਆ ਜਦੋਂ ਆਪਾਂ ਸ਼ਮਸ਼ਾਨ ਘਾਟ 'ਚ 1 ਬੋਡੀ ਜਲਾਉਂਦੇ ਹਾਂ। ਆਪਾਂ ਇਸ ਲੱਕੜੀ ਨੂੰ ਯੂਜ਼ ਕਰਾਂਗੇ, ਨਾਲੇ ਤਾਂ ਇਹ ਇੱਕੋ ਫਰੈਂਡਲੀ ਹੈ, ਨਾਲੇ ਆਪਣੇ ਕਈ ਕੰਮ ਇਹਦੇ ਨਾਲ ਸੌਖੇ ਹੋ ਜਾਣਗੇ। ਬਹੁਤ ਬੜੇ ਬੜੇ ਬੋਇਲਰਸ 'ਚ ਜਾਂਦੀ ਹੈ ਇਹ, ਮਤਲਬ ਇਹਦੇ ਨਾਲ ਪੋਲਿਊਸ਼ਨ ਨਹੀਂ ਹੁੰਦਾ, ਆਪਣੀ ਆਕਸੀਜਨ ਪੈਦਾ ਹੁੰਦੀ ਹੈ ਇਹਦੇ ਨਾਲ। ਤਾਂ ਜੀ ਤੁਸੀਂ ਹੁਣ, ਮੈਂ ਸ਼ਕਤੀ ਜਨਰੇਟਰ ਪਟਿਆਲਾ ਤੋਂ, ਫੋਕਲ ਪੁਆਇੰਟ ਤੋਂ ਪਟਿਆਲਾ ਤੋਂ ਅਸੀਂ ਕਰ ਰਹੇ ਹਾਂ, ਅਤੇ ਤੁਸੀਂ ਇੱਕ ਵਾਰ ਇਸ ਮਸ਼ੀਨ ਨੂੰ ਚਾਨਣ ਪਾਓ ਅਤੇ ਵੱਧ ਤੋਂ ਵੱਧ ਗਊਸ਼ਾਲਾ ਨੂੰ, ਜਿਹੜੇ ਲੋਕ ਗਊਸ਼ਾਲਾ ਨੂੰ ਡੋਨੇਟ ਕਰ ਸਕਦੇ ਆ ਮਸ਼ੀਨ ਨੂੰ ਕਰ ਸਕਣ ਅਤੇ ਆਪਣਾ ਇਹ ਮਸ਼ੀਨ ਲੈਣ। ਧੰਨਵਾਦ ਜੀ।